कौमी आवाज़ अते के टी वी यूके दे सारे ही दर्शकों नू निघी जीवन नू कहने गुरु साहब दे वल्लों बख्शी हुई फतेह की सांझ पाउंदे हां जी। वाहिगुरू जी का खालसा वाहिगुरू जी की फतेह। साडे नाल ने पत्रकार जसवीर सिंह मुक्तसर। शुरू करदे हां जी चर्चा पंज पाणियां दीआं खबरां दे उत्ते। जसवीर सिंह जी जीओ नू वाहिगुरू जी का खालसा वाहिगुरू जी की फतेह। वाहिगुरू जी का खालसा वाहिगुरू जी की फतेह जी, सारे दर्शकों नू फतेह जी। आपां गलबात शुरू करते हैं अज की जी ब्रेकिंग न्यूज़ आ। सब तो पहला जसवीर सिंह जी मेला आपू क्लिप दिखा देनी चाहिए आ जो एक दुर्घटना हुई आ, अनफॉर्चुनेट घटना हुई आ लाहौर किले के। लाहौर किले के महाराजा रणजीत सिंह का जोड़ा बुत है उसनों हूँ तीजी वार तोड़ दिता गया। 2019 के जून के लगे हुए पहला अगस्त के छेड़छाड़ करने की कोशिश की। उस तो बाद फिर दसंबर 2020 दे विच अते हुण 2021 दे इस अगस्त महीने दे विच तो असीं दर्शकां दे नाल इस गलबात दी कुछ होर डिटेलां भी सांझी करांगे। पहलां आओ तुहानूं आपां वीडियो दिखाउंदे आं। दर्शको ये तुसी देखी आ वीडियो जिहड़ी कि लाहौर दे किले तो आ रही है। लाहौर दे किले दे विच महाराजा रणजीत सिंह होरां दा बुत लग्या होया है। इस दे उत्ते तीजा हमला है पिछले थोड़े ही समय दे विच। ये तां आपां कह दिंदे आ कि इको साल दे विच दूजा हमला है। तो जसवीर सिंह जी तुहाडी पहली टिप्पणी की आ इस दे उत्ते? देखो जी, इस माहौल दे विच जदों इन्हां दिनां दी असीं गल करिए, जदों दुनिया की एक वड्डी ताकत एक वड्डे मुस्लिम मुल्क दे विच्चों अपने पैर पिछे खिंच रही है और उनके बारे जिहड़े वख वख जिहड़ा कि नज़रिए तो भारतीय मीडिया अपने नज़रिए तो जिहड़ा गल्लां बातां कर रहा है, पाकिस्तानी मीडिया अपने नज़रिए तो कर रहा है, अमेरिकन मीडिया अपने नज़रिए तो कर रहा, उन्हां दे इन्हां दे विच इस तरह की गलबात सामने आनी, जिहड़ा कि शेरे पंजाब महाराजा रणजीत सिंह दी जिहड़ी है बुत की तोड़ फोड़ करनी, वह काफ़ी एक सेंसिटिव इशू जिहड़ा वह बन सकता। पर वह सेंसिटिव इशू बनन तो पहला पाकिस्तानी पुलिस ने इस जिहड़ा कि रिजवान नामक सिरफिरे नूं गिरफ्तार कर लिया। गिरफ्तार तो बेशक कर लिया, जिहड़ी वह एक चंगी गल कह सकते हैं भी कानूनी जिहड़ा कि उन्हूं दायरे दे विच लिया जाए भी आखिर उन्हूं किन्ने उत्थे भेजा, किन्दे कहते की कारण आ भी वह जिहड़ा कि उस बुत की तोड़ भन कर रहा, जिंदा कि कोई होना नहीं चाहिए, इस तरह की कोई गलबात होनी नहीं चाहिए। लाहौर के सुशोभित किया गया, कोई नहीं है भी कोई विवादित चीज़ लगी हुई है। महाराज रणजीत सिंह जिहड़े जानी मानी एक बड़ी वड्डी जिहड़ी है महान शख्सियत है और ये इन्हां दिनां दे विच इस तरह की घटना सामने आनी वो एक बहुत वड्डे एक विवाद को जन्म दे सकती है, क्योंकि देखो उधर तालिबानियां का कब्जा हो गया जी अफगानिस्तान से, और हुण वेखो जी जिहड़े पाकिस्तान के मुसलमान आ वह सिखां दे भी जिहड़ा कि जिहड़े बुत लगे हुए आ महाराजा देखो जी उन्होंने ढाउण लग पे। जे इत्थे किसी वड्डे आगू का जां कोई पुलिस कानूनी कार्रवाई नहीं हुंदी, जे ना हुंदी हुण तक जे चलो थोड़ी जी हुई है जिन्नी क अपडेट आ, तां एक बड़ा वड्डा विवाद जिहड़ा गुरतेज सिंह जी खड़ा हो सकदा जी। ये जसवीर सिंह जी एक दो गल आपां होर भी दर्शकां दे नाल सांझियां करनी कि इहो जिहियां घटनावां हुंदियां क्यों ने, इहदे बहुत सारे पक्ष ने। इह तां कोई दो राय नहीं कि जिहड़ी एक कट्टड़वादी जमात आ जां कट्टड़वादी एक विचारधारा गी ਉਹ ਪਾਕਿਸਤਾਨ ਦੇ ਵਿੱਚ ਹਜੇ ਵੀ ਐਗਜਿਸਟ ਕਰਦੀ ਆ ਅਤੇ ਉਸ 'ਤੇ ਕਾਫੀ ਵੱਡੇ ਵੱਡੇ ਗਰੁੱਪ ਨੇ ਜਿਹੜੇ ਵੱਖ ਵੱਖ ਸੂਬਿਆਂ ਦੇ ਵਿੱਚ ਵੱਖ ਵੱਖ ਆਪਾਂ ਕਹੀਏ ਕਿ ਕੰਪੈਰੇਟਿਵਲੀ ਉਹ ਪਾਏ ਜਾਂਦੇ ਨੇ ਗਿਣਤੀ ਦੇ ਵਿੱਚ। ਸੋ ਇਸ ਦੀਆਂ ਨਿਸ਼ਾਨੀਆਂ ਨੇ ਜਿਹੜੀਆਂ ਉਹ ਇਹੋ ਜਿਹੀਆਂ ਘਟਨਾਵਾਂ ਦਿਖਾਉਂਦੀਆਂ ਰਹਿੰਦੀਆਂ ਨੇ ਕਿ ਹਾਂ ਉਹ ਐਗਜਿਸਟ ਕਰਦੇ ਨੇ। ਅਤੇ ਦੂਜੇ ਨੰਬਰ ਦੇ ਉੱਤੇ ਜਿਹੜਾ ਇਹਦੇ ਵਿੱਚ ਪੱਖ ਉੱਭਰ ਕੇ ਆ ਰਿਹਾ ਉਹ ਇਹ ਹੈ ਕਿ पाकिस्तान का जिहड़ा एजुकेशन महकमा गा जां जो पाकिस्तान का जिहड़ी सारी सिक्ख्या गी स्कूलों दे विच दित्ती जांदी आ उस विच महाराजा रणजीत सिंह पोर्ट्रे इस तरीके दे नाल कीता जांदा कि महाराजा रणजीत सिंह ने जिहड़ियां मस्जिदां सी ओह ढहाईयां
ਮਹਾਰਾਜਾ ਰਣਜੀਤ ਸਿੰਘ ਨੇ ਇਸ ਜਗ੍ਹਾ ਤੋਂ ਜਿਹੜਾ ਸਮਾਨ ਪੱਟ ਕੇ ਮੁਗਲਾਂ ਨੂੰ ਤਬਾਹ ਕਰਕੇ ਉਹਨਾਂ ਦੇ ਜਿਹੜੇ ਪੱਥਰ ਸੀਗੇ ਉਹ ਲਿਆ ਕੇ ਇੱਥੇ ਲਾਏ, ਇਹ ਸ਼ਹਿਰ ਦੇ ਵਿੱਚ ਲਾਏ, ਇਹ ਸ਼ਹਿਰ ਦੇ ਵਿੱਚ ਲਾਏ। ਮਹਾਰਾਜਾ ਰਣਜੀਤ ਸਿੰਘ ਨੇ ਅਜਾਨ ਬੰਦ ਕਰਵਾਈ, ਉਹਨੇ ਗਾਈਆਂ ਦਾ ਮਾਸ ਵਿਕਣਾ ਬੰਦ ਕਰਵਾਇਆ, ਜਾਂ ਹੋਰ ਬਹੁਤ ਸਾਰਾ ਜਿਹੜਾ ਊਲ ਜਲੂਲ ਆ ਉਹ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਬੋਲਿਆ ਜਾਂਦਾ ਕਿ ਉਹ ਇਸਲਾਮ ਦਾ ਇੱਕ ਤਰ੍ਹਾਂ ਵਿਰੋਧੀ ਸੀ। ਪਰ ਜੋ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਖਾਲਸਾ ਰਾਜ ਦੀ ਫਰਾਖ ਦਿਲੀ ਸੀ, ਉਸ ਦੇ ਬਾਰੇ ਉਹਨਾਂ ਨੂੰ ਐਜੂਕੇਸ਼ਨ ਨਹੀਂ ਦਿੱਤੀ ਜਾਂਦੀ। ਉੱਥੋਂ ਦਾ ਜਿਹੜਾ ਯੂਥ ਆ ਉਸ ਦਾ ਇਸ ਤਰੀਕੇ ਦੇ ਨਾਲ ਡਰਾਈਵ ਹੋਣਾ, ਇਹ ਵੀ ਇੱਕ ਪੱਖ ਮੰਨਿਆ ਜਾ ਸਕਦਾ ਗਾ। ਦੂਜੀ ਪੱਖ ਆਪਾਂ ਮੈਨੂੰ ਲੱਗਦਾ ਜਸਵੀਰ ਸਿੰਘ ਜੀ ਉਹ ਵੀ ਆਪਾਂ ਨੂੰ ਸਪਸ਼ਟ ਕਰ ਦੇਣਾ ਚਾਹੀਦਾ, ਜਿਹੜੀ ਮੈਂ ਪਹਿਲਾਂ ਗੱਲ ਕੀਤੀ ਆ ਕਿ ਜਿਹੜੀ ਇੱਕ ਵਹਾਬੀ ਕਿਸਮ ਦੀ ਜਿਹੜੀ ਸੋਚ ਹੁੰਦੀ ਆ, ਜਿਹੜੀ ਜ਼ਿਆਦਾਤਰ ਜਿਹੜੀ ਮਿਡਲ ਈਸਟ ਦੇ ਵਿੱਚ ਉਹ ਐਗਜਿਸਟ ਕਰਦੀ ਆ, ਪਰ ਪਿਛਲੇ ਸਮੇਂ ਦੇ ਵਿੱਚ ਇਦੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ 200-300 ਸਾਲ ਪਿੱਛੇ ਦੇਖ ਲਈਏ, ਜਦੋਂ ਗੁਰੂ ਅਰਜਨ ਪਾਤਸ਼ਾਹ ਦੀ ਸ਼ਹੀਦੀ ਹੁੰਦੀ ਆ ਅਤੇ ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੁੰਦੀ ਆ, ਉੱਥੇ ਵੀ ਜਿਹੜੇ ਉਹ ਨਕਸ਼ਬੰਦੀ ਹੁੰਦੇ ਸੀ ਜਾਂ ਮੁਜ਼ੱਜ਼ਮ ਕਹਿ ਦਿੱਤਾ ਜਾਂਦਾ ਸੀ, ਜਾਂ ਸ਼ੇਖ ਅਹਿਮਦ ਸਰਹੰਦੀ ਵਾਲਾ ਜੋ ਇਸਲਾਮ ਆ ਉਹ ਤਕਰੀਬਨ ਚਾਰੇ ਪਾਸੇ ਰਹਿੰਦਾ ਹੀ ਆ। ਅਹਿਮਦ ਸ਼ਾਹ ਜਿਹੜਾ ਬਰੇਲਵੀ ਸੀਗਾ, ਜਿਸ ਦੇ ਨਾਲ ਬਾਲਾਕੋਟ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਸਪੁੱਤਰ ਅਤੇ ਸਰਦਾਰ ਹਰੀ ਸਿੰਘ ਨਲੂਆ ਨੇ ਦੀ ਲੜਾਈ ਹੋਈ, ਉਹ ਵੀ ਸਾਰੀਆਂ ਇੱਥੋਂ ਹੀ ਚੀਜ਼ਾਂ ਡਰਾਈਵ ਕਰਕੇ ਆਉਂਦੀਆਂ ਸੀ, ਜਿਹੜੇ ਜਹਾਦ ਦੇ ਨਾਂ ਦੇ ਉੱਤੇ ਇਕੱਠੇ ਹੁੰਦੇ ਆ ਤੇ ਅਤੇ ਬਾਅਦ ਦੇ ਵਿੱਚ ਜਿਹੜਾ ਮਨੋਰਟੀਜ਼ ਆ ਉਹਨਾਂ ਨੂੰ ਉਹ ਕਿਲ ਕਰਦੇ ਆ, ਕਾਫਰ ਕਹਿ ਕੇ ਆ, ਉਹ ਕਿਸੇ ਦੇ ਨਾਲ ਮਿਲ ਕੇ ਨਹੀਂ ਰਹਿ ਸਕਦੇ। ਇਸ ਤਰੀਕੇ ਦੀਆਂ ਜਿਹੜੀਆਂ ਘਟਨਾਵਾਂ ਨੇ ਫਿਰ ਉਹ ਜਿਹੜੀ ਸੋਚ ਆ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਜਨਮ ਦਿੰਦੀ ਆ। ਪਰ ਤੀਜੀ ਗੱਲ ਮੈਨੂੰ ਆਪਾਂ ਨੂੰ ਇੱਥੇ ਜਸਵੀਰ ਸਿੰਘ ਜੀ ਭੁੱਲਣੀ ਨਹੀਂ ਚਾਹੀਦੀ ਕਿ ਇੱਥੇ ਇੰਡੀਅਨ ਏਜੰਸੀਜ਼ ਆ ਜਿਹੜੀਆਂ ਉਹ ਵੀ ਪਲੇ ਕਰ ਜਾਂਦੀਆਂ, ਕਿਉਂਕਿ ਹੁਣ ਜੋ ਸਾਰਾ ਸਿਨੈਰੀਓ ਬਦਲ ਰਿਹਾ ਗਾ, ਵੈਸੇ ਕੋਈ ਐਡੀ ਵੱਡੀ ਗੱਲ ਤਾਂ ਆਪਾਂ ਕਹਿ ਦਈਏ ਕਿ ਇਹ ਹੈ ਨਹੀਂ ਗੀ ਕਿ ਸਿੱਖ ਇਸ ਦੇ ਨਾਲ ਪੂਰਾ ਹੀ ਆਪਣਾ ਪੂਰਾ ਖੁੱਲ੍ਹ ਕੇ ਰਿਸਪੋਂਡ ਕਰਨਗੇ ਅਤੇ ਪੂਰੀ ਅਹਿਮੀਅਤ ਇਸ ਘਟਨਾ ਦੀ ਬਹੁਤ ਆ। ਪਰ ਜੇਕਰ ਆਪਾਂ ਮੈਥਲੀਏ ਕਿ ਇੰਡੀਅਨ ਗਵਰਨਮੈਂਟ ਨੇ ਜਾਂ ਉਹਨਾਂ ਦੀ ਏਜੰਸੀਜ਼ ਨੇ ਇਹ ਪਲੇ ਕੀਤਾ ਗਾ ਤਾਂ ਫਿਰ ਉਹ ਬੜਾ ਲੂਜ਼ ਪਲੇ ਕਰ ਰਹੇ ਆ। ਪਿਛਲੀ ਵਾਰ ਵੀ ਆਪਾਂ ਦੇਖਿਆ ਕਿ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਬੜਾ ਸੋਹਣੇ ਤਰੀਕੇ ਦੇ ਨਾਲ ਇਸ ਨੂੰ ਰਿਸਪੋਂਡ ਕੀਤਾ ਸੀ ਅਤੇ ਜਿਹੜੇ ਕਲਪ੍ਰੇਟ ਸੀ ਉਹਨਾਂ ਨੂੰ ਪੁਨਿਸ਼ ਵੀ ਕੀਤਾ ਸੀ। ਸੋ ਮੈਨੂੰ ਲੱਗਦਾ ਇੱਥੇ ਵੀ ਹਜੇ ਥੋੜ੍ਹਾ ਜਿਹਾ ਆਪਾਂ ਨੂੰ ਹੋਰ ਡਿਟੇਲ ਦੀ ਜਿਹੜੀ ਵੇਟ ਕਰ ਲੈਣੀ ਚਾਹੀਦੀ ਆ ਅਤੇ ਉਦੋਂ ਬਾਅਦ ਦੇ ਵਿੱਚ ਹੀ ਸਾਨੂੰ ਰਿਸਪੋਂਡ ਕਰਨਾ ਚਾਹੀਦਾ ਕਿ ਕਿਵੇਂ ਇਸ ਨੂੰ ਪਾਕਿਸਤਾਨ ਗਵਰਨਮੈਂਟ ਡੀਲ ਕਰਦੀ ਹੈ। ਤੁਹਾਡਾ ਕੀ ਕਹਿਣਾ ਫਿਰ? ਬਿਲਕੁਲ ਗੁਰਤੇਜ ਸਿੰਘ ਜੀ, ਕਿਉਂਕਿ ਇਹਨਾਂ ਦੋਨਾਂ ਮੁਲਕਾਂ ਦੀ ਜਿਹੜੀ ਆਪਸ ਦੇ ਵਿੱਚ ਇੱਕ ਜਿਹੜੀ ਪੂਰੀ ਪੂਰੀ ਸਾਂਝ ਪਿਆਲੀ ਹੈ ਉਹ ਇੰਨੀ ਕੁ ਸੈਂਸਿਟਿਵ ਹੈ ਕਿ ਉੱਧਰ ਜਿਸ ਬਹੁ ਗਿਣਤੀ ਲੋਕ ਜਿਹੜੇ ਜਿਸ ਕੌਮ ਦੇ ਜਿਸ ਧਰਮ ਦੇ ਭਾਰਤ ਵਿੱਚ ਰਹਿੰਦੇ ਆ ਉਹਨਾਂ ਦੇ ਕਿਸੇ ਧਾਰਮਿਕ ਦੇ ਜਿਹੜੇ ਕਿ ਚਿੰਨ੍ਹਾਂ ਦੇ ਨਾਲ ਜਾਂ ਉਹਨਾਂ ਦੇ ਪਹਿਰਾਵੇ ਦੇ ਨਾਲ ਉਹਨਾਂ ਦੇ ਹਿਸਾਬ ਕਿਤਾਬ ਦੇ ਨਾਲ ਕੁਛ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਹੈਗੀਆਂ ਏਜੰਸੀਜ਼ ਕਰਦੀਆਂ ਰਹਿੰਦੀਆਂ, ਔਰ ਜਿਹੜੇ ਉੱਧਰ ਪਾਕਿਸਤਾਨ ਦੇ 'ਚ ਵੱਧ ਗਿਣਤੀ ਦੇ ਵਿੱਚ ਆ ਉਹਨਾਂ ਦੇ ਨਾਲ ਇੱਧਰ ਹੁੰਦੀਆਂ ਰਹਿੰਦੀਆਂ, ਤਾਂ ਕਿ ਜਿਹੜੇ ਸਿਆਸੀ ਲੋਕ ਆ ਇਹਨਾਂ ਨੂੰ ਕੋਈ ਮੁੱਦਾ ਮਿਲਿਆ ਰਹੇ ਔਰ ਇਹਨਾਂ ਦਾ ਰੋਟੀ ਚੱਲਦਾ ਰਹੇ। ਜੇ ਅਸੀਂ ਦੇਸੀ ਭਾਸ਼ਾ 'ਚ ਕਹਿ ਦਈਏ ਤਾਂ ਇਹਦੇ ਪਿੱਛੇ ਕੌਣ ਹੈ, ਕਿਵੇਂ ਹੈ, ਕੋਈ ਵੱਡੀ ਗੱਲ ਨਹੀਂ ਹੈਗੀ। ਜਿਸ ਤਰ੍ਹਾਂ ਕਰਤਾਰਪੁਰ ਸਾਹਿਬ ਲਾਂਘਾ ਖੁੱਲ੍ਹਣ ਸਮੇਂ ਵੀ ਪਾਕਿਸਤਾਨ ਦੇ ਵਿੱਚੋਂ ਜਿਹੜੇ ਕੁਝ ਮੁਸਲਿਮ ਪਹਿਰਾਵੇ ਵਾਲੇ ਜਿਹੜੇ ਹੈ ਕੁਛ ਲੋਕਾਂ ਨੇ ਬੜੀ ਜਿਹੜੀ ਕਿ ਨਫ਼ਰਤ ਭਰੀ ਬਿਆਨਬਾਜ਼ੀ ਵੀ ਕੀਤੀ ਹੈ, ਬਲਕਿ ਉਸ ਵਕਤ ਉਹਨਾਂ ਦੇ ਜਿਹੜੇ ਕਿ ਆਗੂ ਪ੍ਰਾਈਮ ਮਿਨਿਸਟਰ ਨੇ ਜਿਹੜਾ ਕਿ ਉਹ ਚੰਗਾ ਰੋਲ ਅਦਾ ਕੀਤਾ, ਔਰ ਇਹਦੇ ਲਈ ਪੰਜਾਬ ਵਾਲੇ ਭਾਰਤ ਦੇ ਜਿਹੜੇ ਕੁਛ ਆਗੂ ਹੈਗੇ ਉਹਨਾਂ ਨੇ ਵੀ ਬੜਾ ਚੰਗਾ ਰੋਲ ਅਦਾ ਕੀਤਾ। ਔਰ ਇਸ ਤੋਂ ਬਾਅਦ ਇਸ ਤਰ੍ਹਾਂ ਦੀਆਂ ਘਟਨਾਵਾਂ ਜਦੋਂ ਵਾਪਰਦੀਆਂ ਤਾਂ ਇਹ ਤੋਂ ਬਾਅਦ ਇਹਨੂੰ ਪੂਰੀ ਤਵਜੋਂ ਦੇ ਕੇ, ਕਿਉਂਕਿ ਗਾਂਹ ਤੋਂ ਅਜਿਹਾ ਕੁਛ ਨਾ ਵਾਪਰੇ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਕੋਈ ਉਹਦੇ ਬੁੱਤ ਨੂੰ ਤੋੜ ਭੰਨ ਕਰਨੀ ਜਾਂ ਉਹਦੀ ਜਿਹੜੀ ਬੇਅਦਬੀ ਕਰਨ ਦੀ ਕੋਸ਼ਿਸ਼ ਕਰਨੀ ਉਹ ਛੋਟੀ ਘਟਨਾ ਤਾਂ ਹੈ ਨਹੀਂ ਗੀ। ਪਰ ਇਹ ਵੀ ਜਿਸ ਤਰ੍ਹਾਂ ਤੁਸੀਂ ਬਿਲਕੁਲ ਪਹਿਲਾਂ ਕਿਹਾ ਵੀ ਏਜੰਸੀ ਜਿਹੜਾ ਉਹ ਪਲੇ ਕਰਦੀਆਂ ਕੋਈ ਆਪਣਾ ਰੋਲ ਜਿਹੜਾ ਕਿਤੇ ਨਾ ਕਿਤੇ ਉਹ ਮੌਕਾ ਲੱਭਦੀਆਂ ਰਹਿੰਦੀਆਂ, ਇਹ ਬਹੁਤ ਛੋਟੀ ਗੱਲ ਆ ਵੀ ਉਹ ਇੱਕ ਸਿਰਫ ਬੁੱਤ ਦੀ ਹੀ ਨਹੀਂ ਬਲਕਿ ਉਹ ਕਈ ਵਾਰੀ ਬੰਦਿਆਂ ਦੀ ਵੀ ਤੋੜ ਭੰਨ ਕਈ ਵਾਰ ਕਤਲ ਤੱਕ ਵੀ ਕਰਵਾ ਦਿੰਦੀਆਂ, ਔਰ ਇਹ ਸਦਾ ਹੀ ਚੱਲਦੀਆਂ ਨੇ। ਸ਼ਾਇਦ ਉਹ ਵਿੱਚੋਂ ਲੱਗਦਾ ਹੋਵੇ ਵੀ ਹੁਣ ਉੱਧਰ ਕਿਤੇ ਨਾ ਕਿਤੇ ਮਾਹੌਲ ਭਖਦਾ ਤਾਂ ਇੱਕ ਹੋਰ ਨਵਾਂ ਵੀ ਮੁੱਦਾ ਛੇੜਦੀ ਹੈ ਵੀ ਠੀਕ ਹੈ ਇਹ ਵੀ ਵਿੱਚ ਐਕਟਿਵ ਹੋ ਜਾਣ, ਤਾਂ ਇੱਥੋਂ ਸਾਨੂੰ ਥੋੜ੍ਹਾ ਦੂਰ ਸੋਚਣਾ ਚਾਹੀਦਾ ਫਿਰ ਹੀ ਜਿਹੜਾ ਇਹਨੂੰ ਇਹਦੇ ਪੂਰੀ ਘਟਨਾ ਨੂੰ ਲੈਣਾ ਚਾਹੀਦਾ। ਬਿਲਕੁਲ, ਸਾਰੀ ਚੀਜ਼ ਨੂੰ ਘੋਖ ਕਰਕੇ, ਖਾਸ ਕਰ ਅੱਜ ਦੇ ਦਿਨਾਂ 'ਚ ਤਾਂ ਜਸਵੀਰ ਸਿੰਘ ਮੇਲਾ ਬਹੁਤ ਜ਼ਿਆਦਾ ਅਹਿਮੀਅਤ ਬਣਦੀ ਆ, ਕਿਉਂਕਿ ਜੋ ਸਾਰਾ ਕੁਛ ਅਫਗਾਨਿਸਤਾਨ ਦੇ ਵਿੱਚ ਹੋ ਰਿਹਾ, ਜਿਵੇਂ ਉੱਥੇ ਤਾਲਿਬਾਨ ਕਬਜ਼ਾ ਕਰ ਰਿਹਾ ਅਤੇ ਸਾਊਥ ਏਸ਼ੀਆ ਦੀ ਜਿਹੜੀ ਰਾਜਨੀਤੀ ਆ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਦਿਨ ਬਦਲਣੀ ਆ, ਸੋ ਸਾਨੂੰ ਇਹ ਬਿਲਕੁਲ ਵੀ ਇਹ ਮੰਨ ਕੇ
नहीं चलना चाहिए कि इंडियन गवर्नमेंट की कोई साजिश या उन्होंने एजेंसियों की नहीं हो सकती। हाँ कई बार सानू इंज लगता कि जिहड़ा उत्थे को कर रहा गा वो तो उसते मुस्लिम वेशभूषा गई अते वो जो बोल रहा गा इंडियन गवर्नमेंट इंडियन जिहड़ी एजेंसी जो किवें उन्हूं कन्विंस करवा सकदियां ने, पर जिन्हां ने काम करवाउणा हुंदा उन्हां दे कोल तरीके बहुत हुंदे ने। सो वो तरीकों नूं सानू समझना पऊगा सारियां घटनावां नूं देखण दे लई। हाँ इस गल तो भी सानू नहीं मुनकर होना चाहिए कि इस तरह दियां जिहड़ियां विचारधारावां ने पाकिस्तान दे विच उह पनपदियां रहिंदियां ने ते अपने वो रंग भी वख-वख समें दे उत्ते दिखाउंदियां रहिंदियां ने, एक उहदा भी हिस्सा हो सकदा है, पर हजे सानू वेट एंड वॉच करना चाहिए है। जसवीर सिंह जी नशे का जिहड़ा मसला गा पंजाब दे विच पिछले काफ़ी समय तो चल रहा गा, चर्चा इहदी चल रही है, जिहदा फिकर दिखाया जा रहा है सरकारां दे वल्लों भी थोड़ा बहुत अते राजनीतिक पार्टियां दे वल्लों कुल मिला के सारियां दे, पर जिहड़ा हाई कोर्ट ने इहदे उत्ते एक डिसीजन दिता है कि नशे दे विच जिहड़े फड़े जांदे आ नौजवान उन्हां नूं पुलिस धक्के दे नाल बहुतां नूं फसाउंदी आ, की कारण है इहदे विच? उह अपने कोई नंबर पूरे करना चाहुंदी आ जां अपने एक तां नंबर पूरे हुंदे कि हाँ असीं इन्ने फड़ ले आ, जां फिर लोकां दीआं अखां दे विच ठंडे छिट्टे मारना चाहुंदी है कि हाँ असीं काम कर रहे हाँ। बेकसूरां नूं फड़ के बिल्कुल उही जी गल ही लगती है जिवें झूठे पुलिस मुकाबले बनाए जाते तो हुण उहनां जिहड़े नौजवान ने उहनां दी जिंदगी खराब कर दित्ती। बिल्कुल जी बिल्कुल, पंजाब की जिस तरह सानू भी पता भी पहचान जी कुछ होर करके सी, पर पिछले जिहड़े 2017 दे इलैक्शन है खास करके उन तो पहला कुछ सियासी पार्टियां खास करके उन्होंने मुद्दा ही यो बनाई रखा भी पंजाब है जिहड़ा जी वो 86% नशे दे विच तस्या होया, नौजवानों नू पता ही नहीं सी की करना, कोई राह ही नहीं हैगा, एड्डा वड्डा मुद्दा बनया। इन च कोई दो राय नहीं, पंजाब दे विच नशा बहुत ज़्यादा है, पंजाब दे लोग बहुत सारे जिहड़े आ नशे का सेवन करते हैं, हर एक दुनिया के तगड़ी तो तगड़े मुल्क तगड़ा भाव भी जिहड़े इंडिया तो कई गुणा एडवांस हैगे आ, तगड़ा तो हरेक अपने घरे आ, उत्थे भी नशा बहुत है, उत्थे 14-14, 13-13, 12-12 साल के जिहड़े बच्चे और बच्चियां जिहड़े हैगे आ नशा करदियां ने। पर जिस तरह पंजाब का जिहड़ा कल्चर है और पंजाब का जिहड़ा माहौल है उहनू मीडिया जरिए जां सियासी लोग जिहड़े हैगे आ उह फिर चोण प्रचार दौरान जिहड़ा जदों फिर उह प्रचार दे वेखो जी पंजाब दे तां 86% नौजवान नशेड़ी है जी, इस तरह और उन्हां दी चिंता हैगी है जां उह पंजाब नूं इक जिहड़ा कि सवालां दे घेरे विच लिया कर इहनूं बौणा करना चाहुंदे वी पंजाब दे तां नौजवान नशेड़ी, उहनूं पता ही कुछ नहीं 86% तां नशेड़ी है इह गल, तां उदों फिर सरकार दी जिम्मेवारी पुलिस प्रशासन की जिम्मेवारी बहुत वध जांदी है कि इसे वास्ते लोगों के टैक्स के विचों इन्हां नूं तनखाहां मिलदियां ने, इसे वास्ते एडा तामा झामा जिहड़ा पुलिस प्रशासन का पंजाब दे विच चल रहा, तां फिर पुलिस जिहड़ी है जी नशा रोकण वास्ते काम करती है, पहला सियासी लोग प्रचार दे आ जी बहुत नशा है, फिर पुलिस कहिंदी वी असीं रोकांगे, और उहदे विच की है उहदे विच सब तो जिहड़ा भयानक नशा हैगा सिंथेटिक नशा जिहनूं असीं चिट्टा कह दिंदे आ, उहदे विच फिर जिहड़ा जी रोजाना फड़िया जांदा है 100 ग्राम 200 ग्राम 500 ग्राम कितने कितने किलो भी, पर जिहड़े लीडरां दा नाम सियासी हालातां दे विच चोणां समें एक दूजे दा लैंदे आ भी आह चिट्टे दा वपारी है आह काले दा वपारी आ इहदे शराब दे ठेके चलदे आ जी इहदा 2 नंबर दी शराब चलदी आ, उहनां दा बाद चों बाद पुलिस भी भुल जांदी है और मीडिया भी भुल जांदा, जे रहि जांदा तां उह छोटे छोटे पद्धर दे, असीं नहीं कहिंदे भी छोटे पद्धर दा नशा नहीं विकदा, बिल्कुल स्पष्ट विकदा क्योंकि हेठां दी गांह गांह दी गांह, फिर जिहड़ा उत्तों थोक दा भाअ चलिया समान थोक दे रेट निकलिया उह गांह जा के फिर रिटेल भी तां होणा ना, गांह जा के मंडियां दे विच शहरां दे विच पिंडां दे विच सड्डियां दे रेलवे फाटकां ते उह थाएं थाएं विकदा, फिर उत्थे कई वारी जिहड़े छापे छुपे वजदे आ। पर इहदी जिहड़ी पिछले दिनी पंजाब हरियाणा हाई कोर्ट ने जिहड़ा कि एक बड़ा सख्त आदेश जारी कीता है उहदे च उहनां ने बड़ी वड्डी गल कही है जिहड़ी शायद असीं कहीए गुरदेव सिंह जी शायद पुलिस नूं बुरी लगे जां जिहड़े पुलिस दे हमायती लोग ने उहनां नूं बुरी लगे भी इह पुलिस दे खिलाफ बोलदे, पुलिस ते बड़ा चंगा काम करदी आ। पंजाब एंड हरियाणा हाई कोर्ट कहिंदी है पंजाब पुलिस जिहड़ी है निर्दोषां नूं नशा तस्करी च फसा रही है, उन्हां ने कहा भी जिहड़ा सख्त टिप्पणी करदा कहा भी नशियां दे मामले च लोकां नूं झूठे जिहड़ा किसान दे विच फसाउण दे मामले सब तों वध माझे दे अमृतसर साहिब दे सामने आ रहे हैं, पर यह नहीं पता लग रहा भी नशीले पदार्थ आ कितों रहे हैं। हुण तुसीं दसो मेरे कोल कोई चीज़ है मैं वेचदा फड़िया गया जिहड़ी गैर वाजब है जी गैर कानूनी है, मैं दसांगा ना भी कितों आउंदी है, मेरे ते एड्डी सख्त धारा लग गई सिहत 7-8 साल भी कई केसां दे विच जमानतां नहीं हुंदियां, तां अज तक यह नहीं पता ला सकी पुलिस भी आ कितों रही है क्योंकि आ उधरों रही है
ਜਿਨ੍ਹਾਂ ਨੇ ਵੋਟਾਂ ਦੇ ਵਿੱਚ ਕਹਿਣਾ ਹੋਇਆ ਇੰਨੇ ਪਰਸੈਂਟ ਨਸ਼ੇੜੀ ਹੈ ਇੰਨੇ ਪਰਸੈਂਟ, ਇਹ ਬਹੁਤ ਵੱਡਾ ਇਸ਼ੂ ਆ। ਪਰ ਹਾਈ ਕੋਰਟ ਦਾ ਐਡਾ ਵੱਡਾ ਬਿਆਨ ਦੇਣਾ ਇਹ ਵੀ ਇੱਕ ਲੱਗਦਾ ਵੀ ਚੰਗੀ ਗੱਲ ਆ, ਤੇ ਆਮ ਲੋਕਾਂ ਦੇ ਮੂੰਹ ਦੇ ਉੱਤੇ ਇਹ ਗੱਲ ਆ ਗਈ ਵੀ ਠੀਕ ਹੈ ਨਸ਼ਾ ਵਿਕਦਾ ਉਹਨੂੰ ਰੋਕੋ। ਪਰ ਇਹ ਧਰਤੀ 'ਚ ਤਾਂ ਉੱਗ ਨਹੀਂ ਰਿਹਾ, ਸਿੰਥੈਟਿਕ ਨਸ਼ਾ ਕਿੱਥੇ ਬਣ ਰਿਹਾ ਹੈ? ਪੰਜਾਬ 'ਚ ਭੁੱਕੀ ਦੀ ਖੇਤੀ ਨਹੀਂ ਹੁੰਦੀ, ਡੋਡੇ ਪੋਸਟ ਦੀ ਜਿਹੜੀ ਕੋਈ ਖੇਤੀ ਨਹੀਂ ਹੁੰਦੀ, ਫਿਰ ਨਸ਼ਾ ਕਿੱਥੋਂ ਆ ਜਾਂਦਾ? ਥਾਂ ਥਾਂ ਨਕੇ ਲੱਗੇ ਹੋਏ ਆ। ਤਾਂ ਇੱਥੋਂ ਸਪਸ਼ਟ ਹੁੰਦਾ ਜਦੋਂ ਸ਼ਬਦ ਵੀ ਆਉਂਦੇ ਹੁੰਦੇ ਵੀ ਜਦੋਂ ਵਾੜ ਜਿਹੜੀ ਆ ਉਹ ਖੇਤ ਨੂੰ ਖਾਣ ਲੱਗ ਪਏ, ਇੱਥੋਂ ਇਹ ਸਪਸ਼ਟ ਹੁੰਦਾ ਵੀ ਜਿਹੜੀ ਪੁਲਿਸ ਜਾਂ ਜਿਹੜਾ ਪੰਜਾਬ ਦੀ ਸਰਕਾਰ ਆਉਂਦੀ ਵੀ ਸਾਨੂੰ ਤਾਂ ਜੀ ਕੀੜੀ ਤੁਰੀ ਜਾਂਦੀ ਦਿੰਦੀ ਆ, ਉਹਨਾਂ ਨੂੰ ਨਸ਼ਾ ਜਿਹੜਾ ਆਉਂਦਾ ਹੈਗਾ ਜਦੋਂ ਟਣਾਂ ਦੇ ਟਣ ਪੰਜਾਬ 'ਚ ਨਸ਼ਾ ਆਉਂਦਾ, ਫਿਰ ਉਹ ਗਾਂਹ ਹੌਲੀ ਹੌਲੀ ਰਿਟੇਲ ਦੇ ਤੌਰ 'ਤੇ ਥੱਲੜੇ ਜਿਹੜੇ ਦਲਾਲ ਆ ਨਸ਼ੇ ਦੇ ਸੌਦਾਗਰ ਆ ਉਹਨਾਂ ਕੋਲ ਜਾਂਦਾ। ਤਾਂ ਸਰਕਾਰ ਜਿਹੜਾ ਹਾਈ ਕੋਰਟ ਦਾ ਹੈਗਾ ਵੀ ਇਹ ਭਾਈ ਜਿਹੜੇ ਸਭ ਤੋਂ ਵੱਧ ਮਾਝੇ ਦੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜੇ ਝੂਠੇ ਕੇਸ ਆ ਉਹ ਦਰਜ ਕੀਤੇ ਗਏ ਆ। ਹੁਣ ਗੁਰਤੇਜ ਸਿੰਘ ਜੀ ਆਪਾਂ ਨੂੰ ਇਹ ਆਮ ਹੀ ਇੱਕ ਬੜੀ ਵਿਹਾਰੀ ਜੀ ਗੱਲ ਆ, ਦੇਖ ਸਕਦੇ ਹਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਆਖਿਰ ਥੋੜੇ ਬੰਦੇ ਨਸ਼ਾ ਵੇਚਦੇ ਆ, ਪਰ ਹਾਈ ਕੋਰਟ ਵੀ ਕਹਿੰਦਾ ਪੁਲਿਸ ਇਹ ਨਹੀਂ ਪਤਾ ਲਾ ਰਹੀ ਵੀ ਨਸ਼ਾ ਆ ਕਿੱਥੋਂ ਰਿਹਾ। ਹੁਣ ਆ ਕਿੱਥੋਂ ਰਿਹਾ? ਉੱਤੋਂ ਮੀਂਹ ਦੇ ਜਦੋਂ ਪੈਂਦਾ ਉਦੋਂ ਨਸ਼ਾ ਡਿੱਗਦਾ ਨਹੀਂ, ਵੀ ਸ਼ਾਇਦ ਚਲੋ ਸਾਰੀ ਛੱਤ 'ਤੇ ਪੰਜਾਬ 'ਤੇ ਪੈ ਨਹੀਂ ਸਕਦੀ ਵੀ ਨਸ਼ਾ ਡਿੱਗਦਾ, ਬਾਕੀ ਕਿਸੇ ਹੋਰ ਰਾਹ 'ਚ ਡਿੱਗਦਾ ਨਹੀਂ, ਸਭ ਤੋਂ ਉਹ ਤਾਂ ਪੰਜਾਬ 'ਚ ਕਿੱਥੋਂ ਡਿੱਗ ਪੈਂਦਾ? ਇਹ ਸਾਨੂੰ ਲੱਗਦਾ ਵੀ ਇੱਕ ਵੱਡੀ ਸਾਜਿਸ਼ ਤਹਿਤ ਪੰਜਾਬ ਦੇ ਵਿੱਚ ਨਸ਼ਾ ਵਾੜਿਆ ਜਾਂਦਾ। ਫਿਰ ਉਹ ਜਿਹੜੇ ਵੱਡੇ ਲੋਕ ਲੈ ਕੇ ਆਉਂਦੇ ਜਦੋਂ ਵੱਡੀ ਮਾਤਰਾ 'ਚ ਲੈ ਕੇ ਆਉਂਦੇ ਆ ਉਦੋਂ ਉਹ ਰੁਕਵਾਇਆ ਨਹੀਂ ਜਾਂਦਾ। ਪਰ ਜਿੱਦਾਂ ਜੇ ਇੱਕ ਬੰਦਾ ਫੜਿਆ ਵੀ ਗਿਆ ਜਿਹਦੇ ਸੰਬੰਧ ਤੋਂ ਪਟਿਆਲੇ ਲਾਗੇ ਜਿਹੜਾ ਡੇਰੇ ਦਾ ਇੱਕ ਬਾਬਾ ਸ਼ੁਕੀਨੀ ਜਿਹਾ ਹੈਗਾ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹਦੇ ਬਾਰੇ ਫਰਮਾਨ ਆ ਵੀ ਇਹਦੇ ਜਿਹੜੇ ਅਖਾੜੇ ਪ੍ਰੋਗਰਾਮ ਆ ਉਹ ਸੁਣਨੇ ਹੀ ਨਾ ਕਿਸੇ ਨੇ ਸਾਂਝੇ ਕਰਨੇ, ਉਹਦੇ ਨਾਲ ਸੰਬੰਧ ਵੀ ਜ਼ਾਹਿਰ ਹੁੰਦੇ ਆ। ਤਾਂ ਜੇ ਇੱਕ ਧਾਰਮਿਕ ਜਿਹੜਾ ਸਿੱਖ ਪੰਥ ਦੇ ਨਾਲ ਸੰਬੰਧਿਤ ਬਾਬਾ ਉਹਦੇ ਸੰਬੰਧ ਜ਼ਾਹਿਰ ਹੋਏ ਤਾਂ ਸ਼ਾਇਦ ਜਿਹੜੇ ਦੂਜੇ ਬਾਬੇ ਉਹਨਾਂ ਦੇ ਵੀ ਭਾਈ ਘੋਖ ਪੜਤਾਲ ਕਰੋ। ਇਹ ਕਿਤੇ ਨਾ ਕਿਤੇ ਜਾਂ ਦੇ ਲੀਡਰਾਂ ਦੇ ਸਕੇ ਸੰਬੰਧੀ ਆ ਜਾਂ ਇਹਨਾਂ ਸਾਧਾਂ ਦੇ ਸਕੇ ਸੰਬੰਧੀ, ਕਿਉਂਕਿ ਆਮ ਬੰਦੇ ਦੀ ਤਾਂ ਚੈਕਿੰਗ ਹੁੰਦੀ ਆ ਜੀ ਪਰਿਵਾਰ ਦੇ ਨਾਲ। ਪੰਜਾਬ 'ਚੋਂ ਹਰਿਆਣੇ ਜਾਓ, ਬੀਤੇ ਦਿਨ ਮੈਂ ਗਿਆ ਆਪਦੇ ਪਰਿਵਾਰ ਦੇ ਨਾਲ, ਤੁਹਾਡੀ ਗੱਡੀ ਰੁਕਵਾ ਕੇ ਉਹਨਾਂ ਨੇ ਉੱਤੋਂ ਥੱਲੋਂ ਸਾਰੀ ਚੈਕਿੰਗ ਕਰਨੀ ਆ। ਦੋ ਬੰਦਿਆਂ ਦੀਆਂ ਗੱਡੀਆਂ ਨਹੀਂ ਚੈੱਕ ਹੁੰਦੀਆਂ, ਦੋ ਤਰ੍ਹਾਂ ਦੇ ਜਿਹੜੇ ਹਿੱਸਿਆਂ ਦੇ ਲੋਕ ਹੈ, ਜਾਂ ਤਾਂ ਚੈੱਕ ਨਹੀਂ ਹੁੰਦੀਆਂ ਸਾਧਾਂ ਦੀਆਂ, ਉਹ ਚਾਹੇ ਸਿੱਖ ਧਰਮ ਮਾਫ ਕਰਨਾ ਚਾਹੇ ਉਹ ਸਿੱਖ ਡੇਰਿਆਂ ਨਾਲ ਸੰਬੰਧਿਤ ਹੋਣ, ਚਾਹੇ ਉਹ ਹਿੰਦੂ ਡੇਰਿਆਂ ਨਾਲ ਸੰਬੰਧਿਤ ਹੋਣ, ਚਾਹੇ ਉਹ ਕਿਸੇ ਹੋਰ ਡੇਰੇ ਨਾਲ ਸੰਬੰਧਿਤ ਹੋਣ, ਉਹਨਾਂ ਦੀਆਂ ਚੈੱਕ ਨਹੀਂ ਹੁੰਦੀਆਂ ਕਿਉਂਕਿ ਉਹਨਾਂ ਦੇ ਨਾਲ ਤਾਂ ਜੱਜ ਸਿਕਿਉਰਟੀ ਚੱਲਦੀ ਆ, ਤਾਮਾ ਝਾਮਾ ਚੱਲਦਾ, ਜਾਂ ਲੀਡਰਾਂ ਦੀਆਂ ਨਹੀਂ ਚੈੱਕ ਹੁੰਦੀਆਂ। ਹੁਣ ਇਹ ਤੁਸੀਂ ਵੀ ਦੱਸੋ, ਆਪਾਂ ਨੂੰ ਸੋਚਣਾ ਚਾਹੀਦਾ ਵੀ ਆਖਿਰ ਉਹਨਾਂ ਦੀਆਂ ਚੈੱਕ ਕਿਉਂ ਨਹੀਂ ਹੁੰਦੀਆਂ, ਫਿਰ ਨਸ਼ਾ ਦੱਸੋ ਕਿੱਥੋਂ ਆ ਰਿਹਾ ਜੀ। ਬਹੁਤ ਅਹਿਮ ਗੱਲ ਆ ਜਿਹੜੀ, ਖਾਸ ਕਰ ਤੁਸੀਂ ਪਟਿਆਲੇ ਨੇੜੇ ਦੇ ਬਾਬੇ ਦੇ ਇੱਕ ਮਿੱਤਰ ਦੀ ਉਦਾਹਰਨ ਦਿੱਤੀ ਵੀ ਖਬਰਾਂ ਦੇ ਵਿੱਚ ਆ ਸਪਸ਼ਟ ਆ ਜੱਗ ਜ਼ਹਿਰ ਹੈ। ਬਿਲਕੁਲ, ਹਾਂ ਕੋਈ ਇਲਜ਼ਾਮ ਨਹੀਂ ਹੈਗਾ ਜੀ, ਬਿਲਕੁਲ ਬਿਲਕੁਲ। ਦੇਖੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਉਹ ਇਸ ਸੱਚਾਈ ਨੂੰ ਕਿੰਨਾ ਕੁ ਆਪਣੇ ਸਾਹਮਣੇ ਰੱਖ ਕੇ ਆਪਣੀ ਰਣਨੀਤੀ ਘੜਦੀਆਂ ਨੇ, ਅਤੇ ਪੁਲਿਸ ਜਿਸ ਨੂੰ ਜਸਵੀਰ ਸਿੰਘ ਜੀ ਇਹ ਇੱਕ ਦੈਵੀ ਕਰਾਰ ਦੇ ਦਿੰਦੇ ਆ ਕਿ ਇਹ ਡਿਵਾਈਨ ਆ, ਇਹ ਕੋਈ ਗਲਤੀ ਵੀ ਨਹੀਂ ਕਰ ਸਕਦੀ, ਜਾਂ ਇਹ ਇਸ ਨੂੰ ਨਿੰਦਣਾ ਹੀ ਨਹੀਂ, ਇਸ ਦੇ ਬਾਰੇ ਤਾਂ ਗੱਲ ਹੀ ਨਹੀਂ ਕਰਨੀ, ਉਹਨਾਂ ਨੂੰ ਉਹਨਾਂ ਦੇ ਉੱਤੇ ਵੀ ਉਂਗਲੀ ਚੱਕਣੀ ਚਾਹੀਦੀ ਆ। ਜੇ ਆਪ ਡਰਦੇ ਨੇ, ਅਦਾਲਤ ਦਾ ਇਸ ਦਾ ਰੈਫਰੈਂਸ ਹੀ ਲੈ ਕੇ ਜਸਵੀਰ ਸਿੰਘ ਹੋਰਾਂ ਨੇ ਹੁਣ ਖਬਰ ਸਾਂਝੀ ਕੀਤੀ ਹੈ ਡਿਟੇਲ ਦੇ ਵਿੱਚ ਜਿਸ ਦੇ ਬਾਰੇ ਚਾਨਣਾ ਪਾਇਆ, ਉਸ ਦਾ ਰੈਫਰੈਂਸ ਲੈ ਕੇ ਕੋਈ ਗੱਲ ਕਰ ਲੈਣੀ ਚਾਹੀਦੀ ਆ ਕਿ ਪੁਲਿਸ ਨੂੰ ਕਟਹਿਰੇ ਦੇ ਵਿੱਚ ਲਿਆ ਕੇ ਖੜਾ ਕਰਨਾ ਚਾਹੀਦਾ ਕਿ ਤੁਸੀਂ ਜਿਸ ਤਰੀਕੇ ਦੇ ਭਲੇ ਮਾਣਸ ਹੋਣ ਦੀ ਜਿਹੜੀ ਆਪਣੀ ਕੋਸ਼ਿਸ਼ ਕਰ ਰਹੇ ਹੋ ਉਂਝ ਦੇ ਤੁਸੀਂ ਹੈ ਨਹੀਂ ਹੋ। ਉਮੀਦ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਥੋੜ੍ਹੇ ਬਹੁਤ ਕੰਨ ਖੁੱਲਣਗੀਆਂ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਅਤੇ ਉਹਨਾਂ ਨੂੰ ਕਟਹਿਰੇ ਦੇ ਵਿੱਚ ਲਿਆ ਕੇ ਖੜਾ ਕਰਨਗੇ। ਸਵੀਰ ਸਿੰਘ ਜੀ, ਥੋੜ੍ਹੀ ਜਿਹੀ ਗੱਲ ਹੁਣ ਆਪਾਂ ਅਫਗਾਨਿਸਤਾਨ ਦੇ, ਹਾਂ ਅਫਗਾਨਿਸਤਾਨ ਦੇ ਬਾਰੇ ਜਿਹੜੀ ਭਾਰਤੀ ਮੀਡੀਆ ਦੀ ਪਹੁੰਚ ਆ, ਅਪਰੋਚ ਆ, ਉਹਦੇ 'ਤੇ ਵੀ ਆਪਾਂ ਚਰਚਾ ਕਰ ਲਈਏ। ਵੈਸੇ ਤਾਂ ਅਫਗਾਨਿਸਤਾਨ ਦੇ ਬਾਰੇ ਵੈਸਟ ਦਾ ਜਿਹੜਾ ਮੀਡੀਆ ਹੈਗਾ, ਪੱਛਮੀ ਜਗਤ ਦਾ, ਬਹੁਤ ਹੀ ਥੋੜ੍ਹੇ ਨੇ ਜਿਹੜੇ ਉੱਥੋਂ ਦੀ ਸਹੀ ਖਬਰ ਲਿਆਉਂਦੇ ਨੇ। ਕਈ ਵਾਰ ਗੱਲ ਨੂੰ ਬਹੁਤ ਓਵਰ ਐਗਜੈਜਰੇਟ ਕੀਤਾ ਜਾਂਦਾ, ਵਧਾ ਚੜਾ ਕੇ ਪੇਸ਼ ਕੀਤਾ ਜਾਂਦਾ ਗਾ। ਜਿਹੜੇ ਤਾਲਿਬਾਨ ਨੇ ਉਹਨਾਂ ਦਾ ਕੋਈ ਆਪਣਾ ਇਸ ਤਰ੍ਹਾਂ ਦਾ ਮੀਡੀਆ ਹੈ ਨਹੀਂ, ਜਿੰਨਾ ਕੁ ਉਹਨਾਂ ਦੇ ਹੱਥ ਦੇ ਵਿੱਚ ਕੋਈ ਉਹਨਾਂ ਨੂੰ ਮਿਲਦਾ ਬੰਦਾ ਉਹਨੂੰ ਉਹਨਾਂ ਕੋਲ ਦੱਸ ਦਿੰਦੇ ਆ, ਉਨੀ ਕੁ ਗੱਲ ਪਹੁੰਚ ਜਾਂਦੀ ਹੈ। ਪਰ ਇਹਨਾਂ ਦਿਨਾਂ ਦੇ ਵਿੱਚ ਕਿਹੋ ਜਿਹੀ ਹਾਲਤ ਆ ਇੰਡੀਅਨ ਮੀਡੀਆ ਦੀ, ਜਿਹੜਾ ਹਰ ਰੋਜ਼ ਪੱਖ ਜਿਹੜਾ ਤਾਲਿਬਾਨ ਦਾ ਪਿੱਠ ਸਿਆਪਾ ਕਰਦਾ ਸੀ ਪ੍ਰਾਈਮ ਟਾਈਮ ਦੇ ਵਿੱਚ, ਕਿਸੇ ਨਾ ਕਿਸੇ ਬਹਾਨੇ ਜਾਂ ਕਿਸੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਸੋ ਹੁਣ ਉਹ ਕਿੱਥੇ ਜੇ ਖੜੇ ਨੇ? ਕੀ ਅਜੇ ਵੀ ਉਹ ਉਸੇ ਤਰ੍ਹਾਂ ਉਹਨੂੰ ਆਪਣੀਆਂ ਗੱਲਾਂ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਾਂ ਲੱਗਦਾ ਕਿ ਉਹਨਾਂ ਨੇ ਇੱਕ ਸਲਾਈਟਲੀ ਜਿਹਾ ਮੋੜ ਕੱਟ ਲਿਆ ਹੈ ਵੀ ਜੇਕਰ ਕਿਤੇ ਭਾਰਤ ਨੇ ਹੱਥ ਮਿਲਾ ਲਿਆ ਤਾਲਿਬਾਨ ਸਰਕਾਰ ਦੇ ਨਾਲ ਤੇ ਉਹਨਾਂ ਦੀ ਹਾਲਤ ਜਿਹੜੀ ਬਹੁਤ ਜ਼ਿਆਦਾ ਵਰਸ ਹੋਣੀ ਆ, ਵੈਸੇ ਤਾਂ ਹੈ ਹੀ ਉਹਨਾਂ ਦੀ, ਉਸ ਤੋਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਨਗੇ।
ਗੁਰਤੇਜ ਸਿੰਘ ਜੀ, ਜਿਸ ਤਰ੍ਹਾਂ ਨਾ ਕੁਛ ਸਿਆਸੀ ਲੋਕਾਂ ਦੇ ਜਿਹੜੇ ਆ ਕੁਛ ਅਰਦਲੀ, ਜਿੱਦਾਂ ਇੱਕ ਕੁਛ ਉਹਨਾਂ ਦੇ ਨਿੱਜੀ ਸਲਾਹਕਾਰ ਜਾਂ ਉਹਨਾਂ ਜਿਹੜੇ ਰੱਖੇ ਹੁੰਦੇ ਆ, ਉਹਨਾਂ ਨੇ ਹਮੇਸ਼ਾ ਉਹਨਾਂ ਨੂੰ ਵਡਿਆਉਣਾ ਹੁੰਦਾ। ਤਾਂ ਭਾਰਤੀ ਮੀਡੀਆ ਦੀ ਜਿਹੜੀ ਇਸ ਵਕਤ ਹਾਲਤ ਆ ਉਹ ਇਹ ਹੋ ਚੁੱਕੀ ਹੈ, ਜੇ ਸਰਕਾਰ ਚੰਗਾ ਕੰਮ ਕਰੇ ਫਿਰ ਤਾਂ ਚਲੋ ਬਣਦੀ ਹੈ, ਉਹਨਾਂ ਦੀ ਸ਼ਾਬਾਸ਼ ਵੀ, ਚੰਗਾ ਕੰਮ ਕੀਤਾ ਸਰਕਾਰ ਨੇ। ਜੇ ਉਹ ਮਾੜਾ ਵੀ ਕਰੇ, ਮਾੜਾ ਕੀ ਉਹ ਮਾੜੇ ਤੋਂ ਮਾੜਾ, ਮਾੜੇ ਤੋਂ ਮਾੜਾ ਵੀ ਕਰੇ ਨਾ, ਉਹਨੂੰ ਵੀ ਕਹਿੰਦੇ ਵਡਿਆ ਦਿੰਦੇ ਜੀ ਆ ਲਾ ਸਿਰਾ ਲਾਇਆ ਸਾਡੇ, ਹੈ ਨਾ। ਤਾਂ ਜੀ ਇੱਥੋਂ ਪਤਾ ਲੱਗਦਾ ਵੀ ਪੱਖਪਾਤੀ ਮੀਡੀਆ। ਜਿੱਦਾਂ ਕਿਸਾਨੀ ਸੰਘਰਸ਼ ਦੀ ਅਸੀਂ ਗੱਲ ਕਰਦੇ ਹਾਂ, ਵਾਰ ਵਾਰ ਉਹ ਇੱਕ ਉਦਾਹਰਣ ਤਾਂ ਦਿੰਦੇ ਵੀ ਉਹ ਲਗਾਤਾਰ ਕਈ ਮਹੀਨਿਆਂ ਤੋਂ ਚੱਲ ਰਿਹਾ ਸਾਲ ਹੋਣ ਵਾਲਾ, ਉਹਦੇ 'ਚ ਆਮ ਲੋਕਾਂ ਨੂੰ ਕਦੇ ਅੱਤਵਾਦੀ ਕਿਹਾ ਗਿਆ, ਕਦੇ ਨਕਸਲੀ ਕਿਹਾ ਗਿਆ, ਕਦੇ ਉਹਨਾਂ ਨੂੰ ਕੁਛ ਹੋਰ ਕਹਿ ਕੇ, ਜਿਹੜਾ ਕਿ ਉਹਨਾਂ ਨੂੰ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਬਦਨਾਮ ਕੀਤਾ, ਪਰ ਗੱਲ ਨਹੀਂ ਬਣੀ। ਉੱਥੋਂ ਸਪਸ਼ਟ ਚਿੱਟੇ ਦਿਨ ਵਾਂਗ ਸਪਸ਼ਟ ਹੋ ਗਿਆ ਵੀ ਇਹ ਮੀਡੀਆ ਜਿਹੜਾ ਪੱਖਪਾਤੀ ਹੈ, ਉਹਨਾਂ ਦੀ ਗੱਲ ਵੀ ਨਾ ਸੁਣੇਗੀ। ਜੇ ਉੱਥੇ ਗਏ ਤੇ ਖਾਲੀ ਕੋਈ ਇੱਕ ਅੱਧਾ ਜਿਹੜਾ ਟੈਂਟ ਸੀਗਾ, ਮਾੜਾ ਮੋਟਾ ਮੰਨ ਲਓ ਇੱਕ ਅੱਧੇ 'ਚ ਬੰਦਾ ਢਿੱਲਾ ਮਿੱਸਾ ਸੀ, ਕਮੀਆਂ ਕੱਢ ਕੇ ਬਾਹਰ ਵਿਖਾਈਆਂ, ਕਿਉਂਕਿ ਉਹ ਇੱਕ ਧਿਰ ਬਣ ਗਏ। ਮੀਡੀਆ ਕਦੇ ਧਿਰ ਨਹੀਂ ਹੁੰਦਾ, ਇਹ ਪੱਖ ਆ। ਤਾਂ ਹੁਣ ਜਦੋਂ ਅਫਗਾਨਿਸਤਾਨ ਦੀ ਜਿਹੜੇ ਪੂਰੇ ਦੇ ਪੂਰੇ ਘਟਨਾਕ੍ਰਮ ਦੀ ਗੱਲ ਹੈ, ਜਿਹੜਾ ਭਾਰਤੀ ਮੀਡੀਆ ਹੈ ਇਹਨਾਂ ਦੇ ਇਸ ਵਕਤ, ਕਿਉਂਕਿ ਭਾਰਤ ਜਿਹੜਾ ਸਾਨੂੰ ਵੀ ਪਤਾ, ਭਾਰਤ ਦੇ ਵਿੱਚ ਜਿਹੜੀ ਇਸ ਵਕਤ ਕਾਬਜ਼ ਹੈ ਉਹ ਸੰਘੀ ਸੋਚ ਦੀ ਮਾਲਕ ਹੈ, ਔਰ ਸੰਘੀ ਸੋਚ ਜਿਹੜੀ ਆ ਉਹ ਕਈ ਵਾਰ ਇਹ ਸਪਸ਼ਟ ਦਾਅਵਾ ਕਰ ਚੁੱਕੀ ਹੈ ਵੀ ਭਾਰਤ ਦੇ ਵਿੱਚ ਰਹਿਣ ਵਾਲਾ ਜਿਹੜਾ ਉਹ ਹਰ ਇੱਕ ਬੰਦਾ ਜੀ ਹਿੰਦੂ ਹੈ, ਇੱਥੇ ਜਿੰਨੇ ਬੰਦੇ ਹੈ ਜੀ ਉਹਨਾਂ ਦਾ DNA, ਇਸ ਤਰ੍ਹਾਂ ਦੀ ਬੜੀ ਭੱਦੀ ਦੀਆਂ ਜਿਹੜੀਆਂ ਬਿਆਨਬਾਜ਼ੀਆਂ ਹੈਗੀਆਂ ਉਹ ਕਰ ਚੁੱਕੇ 2018-19 ਤੋਂ ਲਗਾਤਾਰ ਕਰ ਰਹੇ ਆ, ਔਰ ਉਹ ਖਾਸ ਕਰਕੇ ਜਿਹੜਾ ਕਿ ਮੁਸਲਮਾਨਾਂ ਦੇ ਨਾਲ ਬਹੁਤ ਜ਼ਿਆਦਾ ਨਫ਼ਰਤ ਕਰਦੇ ਆ। ਹੁਣ ਇਹ ਤੁਹਾਨੂੰ ਨਹੀਂ ਪਤਾ ਰੱਬ ਜਾਣੇ ਵੀ ਉਹ ਉਹਨਾਂ ਦੀ ਕੋਈ ਵਿਚਾਰਧਾਰਕ ਆ ਜਾਂ ਕੋਈ ਉਹਨਾਂ ਨੂੰ ਏਜੰਡਾ ਦਿੱਤਾ ਜਾਂਦਾ ਵੀ ਤੁਸੀਂ ਕਰੋ, ਔਰ ਜਿੱਥੇ ਜਿੱਥੇ ਸਰਕਾਰ ਇਹਨਾਂ ਸੰਘੀਆਂ ਦੀ ਆਈ ਹੈ ਉੱਥੇ ਉੱਥੇ ਖਾਸ ਕਰਕੇ ਉਸ ਮੁਸਲਿਮ ਵਰਗ ਦੇ ਉੱਤੇ ਜਿਹੜੇ ਆ ਉਹ ਬਹੁਤ ਬੜਾ ਜਿਹੜੇ ਜ਼ੁਲਮ ਉਹ ਕੀਤੇ ਗਏ ਆ। ਉਹ ਇਕੱਲੇ ਅਸੀਂ ਜ਼ੁਬਾਨੀ ਨਹੀਂ ਕਹਿ ਸਕਦੇ, ਉਹ ਅਦਾਲਤਾਂ ਦੇ ਵਿੱਚ ਕੇਸ ਚੱਲ ਰਹੇ ਨੇ, ਉਹ ਜਿਹੜਾ ਕਿ ਕਈ ਥਾਈਂ ਉਹ ਐਕਸਪੋਜ਼ ਵੀ ਹੋਏ ਆ ਵੀ ਜਾਣ ਬੁੱਝ ਕੇ ਜਿਹੜਾ ਏਜੰਡਾ ਤਹਿਤ ਜਿਹੜਾ ਕਿ ਉਹਨਾਂ ਨੂੰ ਬਦਨਾਮ ਕੀਤਾ ਗਿਆ, ਕਈ ਥਾਈਂ ਗਲਤੀਆਂ ਹੋਣਗੀਆਂ। ਤਾਂ ਹੁਣ ਜਦੋਂ ਅਫਗਾਨਿਸਤਾਨ ਦੇ ਵਿੱਚ ਤਾਲਿਬਾਨ ਲੜਾਕੂਆਂ ਦਾ ਕਬਜ਼ਾ ਹੋ ਜਾਂਦਾ, ਅਸੀਂ ਅੱਜ ਤੋਂ 5 ਸਾਲ ਪਹਿਲਾਂ ਵੀ, 4 ਸਾਲ ਪਹਿਲਾਂ, 3-2 ਸਾਲ ਸਦਾ ਹੀ ਜਿਹੜਾ ਤਾਲਿਬਾਨ ਲੜਾਕੂ ਸ਼ਬਦ ਵਰਤਦੇ ਰਹੇ ਹਾਂ। ਜਿਹੜਾ ਭਾਰਤੀ ਮੀਡੀਆ ਅੱਜ ਤੋਂ 5 ਮਹੀਨੇ 4 ਮਹੀਨੇ ਪਹਿਲਾਂ ਇਹ ਕਹਿੰਦਾ ਸੀ ਵੀ ਤਾਲਿਬਾਨੀ ਅੱਤਵਾਦੀ ਜਿਹੜੇ ਆ ਜੀ ਉਹ ਮਾਰੇ ਗਏ, ਉਹ ਹਲਾਕ ਹੋ ਗਏ, ਅੱਜ ਉਹ ਵੀ ਜਿਹੜਾ ਲੜਾਕੂ ਸ਼ਬਦ ਵਰਤਣ 'ਤੇ ਆ ਗਿਆ, ਕਿਉਂਕਿ ਚੜ੍ਹਦੀ ਨੂੰ ਸਲਾਮਾਂ ਹੁੰਦੀਆਂ ਸਿੰਘ ਜੀ। ਲੋਕ ਜਿਹੜੇ ਪੁਰਾਣੇ ਸਕਰੀਨਸ਼ਾਟ ਸਾਂਝੇ ਕਰਕੇ ਪੋਸਟਾਂ ਕਰ ਰਹੇ, ਦੇਖੋ ਜੀ, ਕਿਉਂਕਿ ਜਦੋਂ ਰਾਜ ਹੈ ਨਾ, ਰਾਜ ਦੀ ਤਾਕਤ ਬਹੁਤ ਕੁਛ ਕਰਵਾ ਦਿੰਦੀ ਹੈ। ਜਦੋਂ ਤੁਹਾਡੇ ਕੋਲ ਰਾਜ ਹੋਵੇ ਫਿਰ ਤੁਸੀਂ ਚੰਮਦੀਆਂ ਚਲਾ ਸਕਦੇ ਹੋ, ਉਹ ਰਾਜ ਜਿਹੜਾ ਇਸ ਵਕਤ ਕਾਬਲ ਦੇ ਜਿਹੜਾ ਕਿ ਉਹ ਤਾਲਿਬਾਨ ਲੜਾਕੂਆਂ ਕੋਲ ਆ ਚੁੱਕਾ ਹੈ। ਔਰ ਹੁਣ ਜਦੋਂ ਭਾਰਤ ਦੇ ਜਿਹੜਾ ਕਿ ਅਦਾਰਿਆਂ ਨੇ, ਸਰਕਾਰ ਦੇ ਜਿਹੜਾ ਕਿ ਵੱਡੇ ਜਿਹੜਾ ਕਿ ਅਹੁਦੇਦਾਰਾਂ ਨੇ ਇਹ ਗੱਲ ਕਹਿਤੀ ਹੈ, ਮੇਰੇ ਕੋਲ ਉਸ ਜਿਹੜਾ ਕਿ ਖਬਰ ਦਾ ਉਹ ਸਕਰੀਨਸ਼ਾਟ ਖਿੱਚਿਆ ਹੋਇਆ ਵੀ ਭਾਰਤ ਜਿਹੜਾ ਅਫਗਾਨਿਸਤਾਨ ਦੇ ਵਿਕਾਸ ਦੇ ਵਿੱਚ ਅਫਗਾਨੀਆਂ ਦੇ ਨਾਲ ਖੜਾ ਰਹੇਗਾ। ਹੁਣ ਅਫਗਾਨਿਸਤਾਨ ਦਾ ਵਿਕਾਸ ਤਾਂ ਉਹੀ ਕਰੂਗਾ ਜਿਹੜਾ ਉੱਥੇ ਕਾਬਜ਼ ਹੈ, ਜੇ ਪਹਿਲਾਂ ਅਮਰੀਕਾ ਤਾਂ ਕਾਬਜ਼ ਹੋ ਗਿਆ ਸੀ, ਉਹ ਕਹਿੰਦਾ ਮੈਂ ਵਿਕਾਸ ਕਰਦਾ। ਹੁਣ ਅਫਗਾਨ ਦੇ ਜਿਹੜੇ ਲੜਾਕੇ ਆ ਤਾਲਿਬਾਨੀ, ਉਹ ਆਉਂਦੇ ਵੀ ਅਸੀਂ ਵਿਕਾਸ ਕਰਾਂਗੇ। ਆ ਜੋ ਜਿੱਦਾਂ ਹੁਣ ਕੁਝ ਸਮਾਂ ਪਹਿਲਾਂ ਹੀ ਖਬਰ ਆਈ ਆ ਭਈ ਉਹਨਾਂ ਨੇ ਜਿਹੜਾ ਇੱਕ ਮਾਫੀ ਕਰਾਰ ਦਿੱਤਾ ਵੀ ਸਾਰੇ ਆ ਕੇ ਆਪਣੀ ਆਪਣੀ ਡਿਊਟੀ ਸਾਂਭੋ, ਆਪਣਾ ਆਪਣਾ ਜਿਹੜਾ ਕਿ ਫਰਜ਼ ਸਾਂਭੋ, ਸਰਕਾਰੀ ਨੌਕਰੀਆਂ ਦੇ ਜਿਹੜੇ ਸੀਗੇ ਉਹ ਸਰਕਾਰੀ ਨੌਕਰੀਆਂ ਜਿਹੜੇ ਹੈਗੇ ਉਹ ਆਪਣੀਆਂ ਡਿਊਟੀਆਂ ਸਾਂਭੋ। ਉਸ ਤੋਂ ਬਾਅਦ ਭਾਰਤੀ ਮੀਡੀਆ ਫਿਰ ਜਿਹੜਾ ਵਾਰ ਵਾਰ ਬਿਆਨ ਬਦਲੇਗੇ, ਜਿੱਦਾਂ ਸਿਆਸੀ ਲੋਕਾਂ ਦੇ ਕੁਛ ਜਿਹੜੇ ਸੱਜੇ ਖੱਬੇ ਚੱਲਣ ਵਾਲੇ ਹੁੰਦੇ ਹੈ ਨਾ, ਉਹ ਉਸੇ ਗੱਲ 'ਤੇ ਪੱਕੇ ਹੋ ਜਾਂਦੇ, ਉਹ ਬੁਰਾ ਪ੍ਰਚਾਰ ਦੇ ਅਸੀਂ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ। ਉਸ ਤੋਂ ਬਾਅਦ ਲੀਡਰ ਜਿਹੜੇ ਆ ਉਹ ਹਾਲਾਤ ਵੇਖ ਕੇ ਆਪਣਾ ਪਾਸਾ ਰੁੱਖ ਬਦਲ ਵੀ ਲੈਂਦੇ ਆ, ਤਾਂ ਫਿਰ ਮੀਡੀਆ ਨੂੰ ਵੀ ਬਦਲਣਾ ਪੈਂਦਾ। ਪਰ ਗੱਲ ਓਨੀ ਕੁ ਕੀਤੀ ਜਾਵੇ ਜਿਹਨੇ ਤੁਹਾਨੂੰ ਖਲੋਤੇ ਰਹਿਣ ਦੇ ਵਿੱਚ ਮੁਸ਼ਕਲ ਨਾ ਹੋਵੇ ਤੇ ਭਜਣਾ ਨਾ ਪਵੇ, ਇਹ ਭਾਰਤੀ ਮੀਡੀਆ ਦਾ ਇੰਨਾ ਕਿ ਜਿਹੜਾ ਰੂਪ ਸਾਨੂੰ ਸਪਸ਼ਟ ਨਜ਼ਰ ਆ ਰਿਹਾ। ਬਾਕੀ ਇੱਕ ਹੋਰ ਗੱਲ ਅਸੀਂ ਵੀ ਅੱਜ ਮੈਂ ਆਪਣੇ ਪਰਸਨਲ ਵੀ ਜਿਹੜਾ ਖਾਤੇ ਤੇ ਪਾਈ ਸੀ, ਭਾਈ ਇਹਨਾਂ ਦਿਨਾਂ ਦੇ ਵਿੱਚ ਅਫਗਾਨਿਸਤਾਨ ਦੇ ਵਿੱਚ ਤਾਲਿਬਾਨ ਲੜਾਕੂਆਂ ਦਾ ਕਬਜ਼ਾ ਹੋਇਆ, ਹਾਲਾਂਕਿ ਬਹੁਤ ਸਾਰਾ ਜਿਹੜਾ ਕਿ ਸਾਡੇ ਖਾਸ ਕਰਕੇ ਪੰਜਾਬ ਦੇ ਜਿਹੜੇ ਵਸਨੀਕ ਲੋਕ ਨੇ ਜਾਂ ਭਾਰਤ ਦੇ ਵਸਨੀਕ ਲੋਕ ਨੇ ਜਾਂ ਕਹਿ ਲਓ ਵੀ ਸਿੱਖ ਨੌਜਵਾਨੀ ਹੈ, ਉਹ ਪੂਰੇ ਦੇ ਪੂਰੇ ਘਟਨਾਕ੍ਰਮ ਨੂੰ ਪਿੱਛੋਂ ਲੈ ਕੇ ਹੁਣ ਤੱਕ ਨਹੀਂ ਸਮਝ ਸਕਦੀ ਜਾਂ ਨਹੀਂ ਜਾਣਦੀ। ਸ਼ਾਇਦ ਉਹਨਾਂ ਮੈਂ ਵੀ ਨਾ ਜਾਣਦਾ ਹਾਂ ਵੀ ਆਖਿਰ ਤਾਲਿਬਾਨ ਪਹਿਲਾਂ ਕਿਸ ਤਰ੍ਹਾਂ ਕਾਬਜ਼ ਰਿਹਾ, ਆਖਿਰ ਅਮਰੀਕਾ ਕਿਵੇਂ ਇੱਥੇ ਆਇਆ, ਕਿਉਂ ਜਿਹੜੀ ਨਾਟੋ ਫੌਜ ਇੱਥੇ ਆਈਆਂ, ਕਿਉਂ ਜਿਹੜਾ ਹੁਣ ਅਮਰੀਕਾ ਪਿੱਛੇ ਗਿਆ, ਇੱਕ ਸੌਖਾ ਕੰਮ ਨਹੀਂ ਫੌਜਾਂ ਚਲੇ ਜਾਣਾ ਇਸ ਤਰ੍ਹਾਂ ਬਾਏ ਬਾਏ ਕਰਕੇ ਹਥਿਆਰ ਚੁੱਕ ਕੇ, ਔਰ ਉਸ ਤੋਂ ਬਾਅਦ ਤਾਲਿਬਾਨ ਲੜਾਕੂਆਂ ਦਾ ਆ ਜਾਣਾ, ਰਾਸ਼ਟਰਪਤੀ ਨੇ ਉੱਥੋਂ ਦੇਸ਼ ਛੱਡ ਕੇ ਚਲੇ ਜਾਣਾ, ਇਹਨਾਂ ਸਾਰੀਆਂ ਗੱਲਾਂ ਦੇ ਸਵਾਲ ਤੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਵਾਬ ਮਿਲਣਗੇ। ਪਰ ਬਹੁਤ ਸਾਰੇ ਕੁਝ ਖਾਤੇ ਹੈ ਇੰਸਟਾਗ੍ਰਾਮ ਦੇ ਉੱਤੇ ਹੈ, ਫੇਸਬੁੱਕ ਦੇ ਉੱਤੇ ਹੈ, ਜਿਹੜੇ ਕਿਸੇ ਏਜੰਡੇ ਤਹਿਤ ਇਹ ਪੂਰੇ ਦੇ ਪੂਰੇ ਘਟਨਾਕ੍ਰਮ ਨੂੰ ਪ੍ਰਚਾਰ ਰਹੇ ਆ। ਜਿਹੜੀਆਂ ਜਹਾਜ਼ ਦੇ ਵਿੱਚੋਂ ਛਾਲਾਂ ਮਾਰਨ ਵਾਲੀਆਂ ਤਸਵੀਰਾਂ ਨੇ, ਸੜਕਾਂ ਦੇ ਉੱਤੇ ਕੱਟ ਹੋਣ ਵਾਲੀਆਂ ਤਸਵੀਰਾਂ ਨੇ, ਉਹਨਾਂ ਨੂੰ ਕਿਸੇ ਵੱਖਰੇ ਤਰੀਕੇ ਨਾਲ ਏਜੰਡੇ ਤਹਿਤ ਚਲਾਇਆ ਜਾ ਰਿਹਾ। ਇਹ ਸਾਨੂੰ ਵੀ ਪਤਾ ਵੀ ਉਹ ਜਹਾਜ਼ ਜਿਹੜੇ ਆ US ਦੇ ਜਿਹੜੇ ਜਹਾਜ਼ ਹੈ ਉਹਦੇ ਵਿੱਚ ਉਹ ਸਭ ਤੋਂ ਵੱਧ ਲੋਕ ਜਾ ਰਹੇ ਨੇ ਜਿਹੜੇ ਜਾਂ ਤਾਂ ਅਮਰੀਕਾ ਵਾਸਤੇ ਕੰਮ ਕਰਦੇ ਸੀ,
ਜਾਂ ਅਮਰੀਕਾ ਦੇ ਜੋ ਛੱਡੇ ਹੋਏ ਕਿਸੇ ਨਾ ਕਿਸੇ ਤਰੀਕੇ ਨਾਲ ਸਿੱਧੇ ਜਾਂ ਅਸਿੱਧੇ ਤੌਰ 'ਤੇ ਜਿਹੜੇ ਕੰਮ ਕਰਨ ਵਾਲੇ ਲੋਕ, ਤਾਂ ਉੱਥੇ ਉਹਨਾਂ ਨੇ ਤਾਂ ਉੱਥੇ ਜਾਣਾ ਹੀ ਬਣਦਾ। ਜਦੋਂ ਕਿਸੇ ਵਿਰੋਧੀ ਸਰਕਾਰ ਆ ਜਾਂਦੀ, ਉਹਨਾਂ ਨੂੰ ਪਤਾ ਲੱਗ ਗਿਆ ਵੀ ਆ ਗਏ ਬਈ ਹੁਣ ਛੱਡਣਗੇ ਨਹੀਂ, ਤਾਂ ਉਹਨਾਂ ਗੱਲਾਂ ਨੂੰ ਕਿਸੇ ਏਜੰਡੇ ਤਹਿਤ ਪ੍ਰਚਾਰਿਆ ਜਾ ਰਿਹਾ। ਔਰ ਸਾਡੇ ਲੋਕ ਜਿਹੜੇ ਛੇਤੀ ਵੀ ਕਈ ਵਾਰੀ ਅਸੀਂ ਭਾਵੁਕ ਹੋ ਜਾਂਦੇ ਹਾਂ, ਅਸੀਂ ਕਿਸੇ ਵੀ ਤਰ੍ਹਾਂ ਦੇ ਜਿਹੜੇ ਕਿ ਜ਼ੁਲਮ ਦੇ ਹਮਾਇਤੀ ਨਹੀਂ ਹੈਗੇ, ਹੋਣਾ ਵੀ ਨਹੀਂ ਚਾਹੀਦਾ ਕਿਸੇ ਦੇ ਬੱਚੇ ਬੱਚੀ ਦੇ ਉੱਤੇ, ਕਿਸੇ ਦੇ ਔਰਤਾਂ ਦੇ ਅਧਿਕਾਰਾਂ ਦੀ ਗੱਲ ਹੈ। ਸਾਨੂੰ ਤਾਂ ਸਾਡੇ ਵਿਰਸੇ 'ਚ ਲਈ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੋ ਕਿਉਂ ਮੰਦਾ ਆਖੀਐ ਜਿਤ ਜੰਮੈ ਰਾਜਾਨ। ਪਰ ਜਿਹੜੇ ਕਿਸੇ ਏਜੰਡੇ ਤਹਿਤ ਲੋਕ ਚੱਲ ਰਹੇ ਹੈ ਨਾ, ਚਾਹੇ ਉਹ ਅਫਗਾਨਿਸਤਾਨ ਦੇ ਪੂਰੇ ਘਟਨਾਕ੍ਰਮ ਮਾਮਲੇ 'ਚ ਚੱਲ ਰਹੇ ਹੈ, ਚਾਹੇ ਉਹ ਪਾਕਿਸਤਾਨ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਬੁੱਤ ਨੂੰ ਤੋੜੇ ਜਾਣ ਤੋਂ ਚੱਲ ਰਹੇ ਹੈ, ਉਹਨਾਂ ਸਾਰੇ ਲੋਕਾਂ ਤੋਂ ਸਾਨੂੰ ਜਿਹੜਾ ਜਾਗਰੂਕ ਜ਼ਰੂਰ ਹੋਣਾ ਚਾਹੀਦਾ। ਅੰਤਰਰਾਸ਼ਟਰੀ ਪੱਧਰ ਦਾ ਕੁਛ ਬਹੁਤ ਸਾਰਾ ਸੁਚੱਜਾ ਮੀਡੀਆ ਜਿਹੜਾ ਨਿਰਪੱਖ, ਉੱਥੋਂ ਦੀ ਸਿਰਫ ਐਜ਼ ਜਿਹੜੇ ਕਿ ਫੈਕਟ ਲੈ ਕੇ ਰੱਖ ਕੇ ਆਉਂਦਾ ਵੀ ਉੱਥੇ ਕੀ ਹੋ ਰਿਹਾ, ਕੀ ਨਹੀਂ ਕੀ ਵਾਪਰ ਰਿਹਾ, ਜਾਣਕਾਰੀ ਦੇਣਾ ਹੋਰ ਗੱਲ ਆ, ਪਰ ਉਹਨੂੰ ਪਾਲਸ਼ ਮਾਰ ਕੇ ਆਪਣੇ ਤਰੀਕੇ ਦੀ ਭਗਵੀਂ ਪਾਲਸ਼ ਮਾਰ ਕੇ ਉਹਨੂੰ ਲੋਕਾਂ ਸਾਹਮਣੇ ਪੇਸ਼ ਕਰਨਾ, ਉਹ ਵੱਖਰੀ ਗੱਲ ਆ। ਬਿਲਕੁਲ ਜਸਪੀਤ ਸਿੰਘ ਜੀ, ਖਾਸ ਕਰ ਤੁਸੀਂ ਜਿਹੜੀ ਮੁੱਢਲੀ ਟਿੱਪਣੀ ਕੀਤੀ ਸੀ ਕਿ ਪਹਿਲਾਂ ਉਹਨਾਂ ਨੂੰ ਅੱਤਵਾਦੀ ਲਿਖਣ ਵਾਲੇ ਹੁਣ ਲੜਾਕੇ ਲਿਖਣ ਲੱਗ ਗਏ, ਇਸੇ ਤਰ੍ਹਾਂ ਕਿਸੇ ਨੇ ਦੋ ਖਬਰਾਂ ਦੇ ਟੋਟੇ ਜੋੜ ਕੇ ਸ਼ੇਅਰ ਕੀਤੇ ਹੋਏ ਸੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ। ਉਹਦੇ 'ਤੇ ਬੀਤੇ ਕੱਲ੍ਹ ਦੀ ਖਬਰ ਹੀ ਆ ਕਿ ਦੋ ਨੌਜਵਾਨ ਗ੍ਰਿਫਤਾਰ ਕੀਤੇ ਨੇ, ਉਹਨਾਂ ਨੇ ਸਿੱਖ ਨੌਜਵਾਨ ਨੇ ਅਤੇ ਉਹਨਾਂ ਦੇ ਨਾਲ ਉਹਨਾਂ ਨੇ ਅੱਤਵਾਦੀ ਲਾਇਆ ਹੋਇਆ, ਅਤੇ ਤਾਲਿਬਾਨ ਜਿਹੜੇ ਕਿ ਤਕਰੀਬਨ ਹਜ਼ਾਰਾਂ ਕਿਲੋਮੀਟਰ ਦੂਰ ਬੈਠੇ ਨੇ, ਉਹਨਾਂ ਦੇ ਨਾਲ ਉਹ ਹੁਣ ਲੜਾਕੇ ਲਾ ਰਹੇ ਆ ਕਿ ਉਹ ਲੜਾਕੇ ਨੇ, ਅਤੇ ਜਿਹੜੇ ਤੁਹਾਡੇ 100 ਕਿਲੋਮੀਟਰ ਵੀ ਤੋਂ ਵੀ ਘੱਟ ਹੀ ਤੁਹਾਡੇ ਨੇੜੇ ਬੈਠੇ ਨੇ, ਉਹ ਜਾਂ ਜਿਹੜੇ ਫੜੇ ਆ ਤੁਸੀਂ, ਉਹ ਜਿਹਨਾਂ ਦੇ ਬਾਰੇ ਦਾਅਵਾ ਕਰ ਰਹੇ ਹੋ, ਉਹਨਾਂ ਦੇ ਲਈ ਉਹ ਅੱਤਵਾਦੀ ਲਾ ਰਹੇ ਆ। ਵਾਕਈ ਤਕੜੇ ਦਾ 70-20-100 ਹੁੰਦਾ, ਜਿਹੜੀਆਂ ਕੌਮਾਂ ਅਜੇ ਲੜ ਰਹੀਆਂ ਹੁੰਦੀਆਂ ਨੇ ਆਪਣਾ ਸੰਘਰਸ਼, ਉਹਨਾਂ ਨੂੰ ਇੰਜ ਹੀ ਪੋਰਟਰੇ ਕੀਤਾ ਜਾਂਦਾ ਹੈ ਜਿਸ ਤਰੀਕੇ ਦੇ ਨਾਲ ਹੁਣ ਸਿੱਖਾਂ ਨੂੰ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ ਹੈ, ਅਤੇ ਜਿਸ ਤਰੀਕੇ ਦੇ ਨਾਲ ਤਾਲਿਬਾਨ ਨੂੰ ਬੀਤੇ ਪਰਸੋਂ ਤੱਕ ਕੀਤਾ ਜਾ ਰਿਹਾ ਸੀ। ਜੋ UN ਦੇ ਵਿੱਚ ਜਾਂ ਦੁਨੀਆਂ ਦੇ ਵੱਖ ਵੱਖ ਦੇਸ਼ਾਂ ਦੇ ਵਿੱਚ ਇਹਨਾਂ ਦੀਆਂ ਅੰਬੈਸੀਆਂ ਸਨ, ਖਾਸ ਕਰ ਭਾਰਤ ਵਾਲੀ ਅੰਬੈਸੀ ਦੇ ਵਿੱਚ ਜੋ ਉੱਥੇ ਅੰਬੈਸਡਰ ਸੀ ਅਫਗਾਨਿਸਤਾਨ ਦਾ, ਉਸਨੇ ਆਪਣੇ ਟਵਿੱਟਰ ਹੈਂਡਲ ਦੇ ਉੱਤੇ ਲਿਖਿਆ ਕਿ ਜਿਹੜਾ ਅਸ਼ਰਫ ਗਨੀ ਆ ਉਹ ਇੱਕ ਆਪਾਂ ਕਹਿ ਦਈਏ ਕਿ ਡਰਪੋਕ ਬੰਦਾ ਗਾ, ਅਤੇ ਉਸਨੇ ਇਸ ਕ੍ਰਾਈਸਿਸ ਦੇ ਵਿੱਚ ਛੱਡ ਕੇ ਗਿਆ, ਜਿਹੜਾ ਕਿ ਥੋੜ੍ਹੇ ਦਿਨ ਪਹਿਲਾਂ ਉਸ ਦੀਆਂ ਤਾਰੀਫਾਂ ਕਰਦਾ ਨਹੀਂ ਸੀ ਥੱਕਦਾ, ਅਸ਼ਰਫ ਗਨੀ ਨੇ ਉਹੀ ਜਿਹੜਾ ਅੰਬੈਸਡਰ ਸੀਗਾ, ਅਤੇ ਉਹੀ ਆ ਹੁਣ ਜਿਹਨੇ ਹੱਥ ਵਧਾਉਣਾ ਗਾ ਤਾਲਿਬਾਨ ਦੇ ਬੰਨੀ ਇਸ ਨੂੰ ਕ੍ਰਿਟੀਸਾਈਜ਼ ਕਰਕੇ ਅਸ਼ਰਫ ਗਨੀ ਨੂੰ ਕਿ ਹਾਂਜੀ ਮੈਨੂੰ ਵੀ ਇੱਥੇ ਐਡਜਸਟ ਕਰ ਲਓ, ਕਾਹਨੂੰ ਇੱਥੋਂ ਤੋਰੀਆ ਤੰਬਾ ਸਾਡਾ ਚੁਕਾਉਣਾ ਗਾ ਅਤੇ ਇੱਥੇ ਮੈਨੂੰ ਬੈਠਣ ਨੂੰ ਪੇ ਕਰੀ ਚੱਲੇ। ਖੈਰ ਬਹੁਤ ਬਹੁਤ ਧੰਨਵਾਦ ਤੁਹਾਡਾ ਜਸਵੀਰ ਸਿੰਘ ਜੀ ਅੱਜ ਦੀਆਂ ਇਹਨਾਂ ਖਬਰਾਂ ਦੇ ਉੱਤੇ ਚਰਚਾ ਦੇ ਲਈ। ਮਿਲਦੇ ਹਾਂ ਆਪਾਂ ਕੱਲ੍ਹ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਅੱਜ ਦੀ ਇਸ ਸਭਾ ਦੇ ਵਿੱਚ ਹਿੱਸਾ ਪਾਇਆ ਜੀ। KTV ਦੇ ਦਰਸ਼ਕਾਂ ਦਾ ਅਤੇ ਕੌਮੀ ਆਵਾਜ਼ ਦੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।